मेरे वालों सब नू प्यार भरी सत श्री अकाल। थानू ये जान के बहुत खुशी होगी कि अज अपने विच पंजाबी इंडस्ट्रीज़ दे बहुत मान शख्सियत मौजूद ने। भाई अमरदीप गिल जी जो अपने बहुत रुझेव्या साढ़े लिए टाइम कढ़ के आए, अज असी उन्होंने रूबरू होके उन्हों दियाँ कुछ गल्लां जानांगे। भाई सत श्री अकाल। आज असी बठिंडे आए, मैं थोड़ा बठिंडे आया का बहुत स्वागत करती हाँ। बठिंडा तो मेरा घर आ, मैं आना रहना, अजकल थोड़ा घट आया जाता, पर थोड़ा धन्यवाद जो तुम स्वागत कर दे। हाँ जी बई बई, तुम सब तो पहला बहुत बहुत मुबारकबाद थोड़े नवे प्रोजेक्ट थोड़ी अकैडमी दे। थोड़ा जहाँ तुम अपनी अकैडमी बारे दसो, तो ये भी दसो कि थोनू बठिंडे नाल इन्ना प्यार है, तो अकैडमी तुम मोहाली क्यों खोलना चाहते हो? पहली गल तो बठिंडे बारे मैं दसूँगा, मैनू वैसे सारे ही जानते ने बठिंडे वाले बाई, बठिंडे वाला बाई कह के सारी दुनिया के ही पता अमरदीप का। पर जिन्हां नूं नहीं पता उन्हां नूं भी मैं दसना चाहुंदा, मेरा जन्म जिहड़ा वो बठिंडे का किला रोड बठिंडा, किले वाली जिहड़ी सड़क आ उहदे ते मेरे नानकियां का घर आ, मेरे मामा जी का घर आ, उत्थे मेरा जन्म होया किला रोड ते। मैं जनता प्रायमरी स्कूल बठिंडे उत्थे किला रोड ते सीगा, उत्थे मैं पढ़िया। साढ़े अध्यापक सीगे, मुख अध्यापक भी सी श्री चंद्र भान जी, वो बहुत अच्छे राइटर भी सीगे, वो सेहरे लिखते होंगे सी, उदो सेहरे गाए जाते व्याहां ते, चंद्र राही दे नां नाल सेहरे लिखते सी। और जिहड़ी रामलीला होंदी सी बठिंडे दी, जिहड़ी सब तो मशहूर रामलीला सी, वो एम एस डी स्कूल होंदी होंदी सी, तुहाडे जम्मण तो पहला दीआं गल्लां ने, उहदे विच लक्ष्मण का रोल करते होंदे सी, पर वो मशहूर सी, बहुत मशहूर सी लक्ष्मण का रोल, चंद्र राही जी, डॉक्टर जसवंत राय होंदे सीगे वो राम का रोल करते सी, ते बाबू राम सीगे वो काम उन्हां दा धोबी दा सीगा, ते पर वो कमाल दे एक्टर सी, वो करदे सी रावण दा रोल जी। मतलब ये तां तुहाडे डैडी भी छोटे होंदे होणगे, क्योंकि मैं ही छोटा सी उस टाइम जदों दी ये गल आ। ते राम नाटक क्लब च, एम एस डी स्कूल च, रेलवे जिहड़ा क्लब आ उहदे च बड़ियां मशहूर रामलीलावां हुंदियां सी, ते मैं उस स्कूल दे विच जनता प्रायमरी स्कूल च पढ़िया, फिर मैं रजिंद्रा कॉलेज पढ़िया, फिर मैं पंजाबी यूनिवर्सिटी रीजनल सेंटर जिहड़ा बठिंडे दे विच ही, उत्थों मैं एम ए कीती। इस करके बठिंडे नाल तां मेरा बहुत प्यार आ, फिल्मां भी बठिंडे देखियां, टोनी बातश मेरे वड्डे भरा मेरे थिएटर दे गुरु भी सीगे, वो इस दुनिया च है नहीं गे, मैं उन्हां नूं भी बहुत मिस करदा, ते वो बहुत वड्डी शख्सियत सी बठिंडे दी, ते इस करके बठिंडे नाल तां बहुत गल्लां जुड़ियां हुई ने मेरियां। पर फिल्मां दा काम करन दे लई मैनू बॉम्बे जाना पिया, दीप सिद्धू वीरे ने मैनू बुलाया जदों 2015 च, दीप भी बठिंडे दा ही रहण वाला सी, उहदा बचपन बठिंडे बीतिया बेशक पिंड। कमाल दी गल इक तुहानू दसदा मैं, टोनी बातश भाजी दा ते दीप दा पिंड इक्को ही सी, मुक्सर कोले पिंड आ उदे करन, टोनी बातश होरां दा पिंड भी उह सी ते दीप दा पिंड भी उह सी, पर रहे दोने ही परिवार जिहड़े वख वख ओह समयां दे विच ओह रहिंदे बठिंडे ही सी। ते मैं इत्थे ही फिल्मां देखियां, इत्थे ही फिल्मां दा कीड़ा मन च आया, पुखराज सिनेमे दे विच मैं दसदा हुणा जिवें है ना शोले देख के मैं सोचिया कि मैं फिल्म डायरेक्टर बनूंगा, फिर मैं जदों बैनर बनाया जोरा 10 नंबरिया सारी मैं बठिंडे शूट कीती, बहुत फिल्मां अपनियां मैं बठिंडे, मर जाने मैं बठिंडे शूट कीती, जोरा सैकंड चैप्टर बठिंडे शूट कीती, ते हुण दारो बठिंडे शूट कीती, ते बठिंडे नाल प्यार आ जिहड़ा ਉਹ ਤਾਂ ਕੋਈ ਮੁਕਾਬਲਾ ਨਹੀਂ ਹੈ ਨਾ, ਅਤੇ ਬਠਿੰਡੇ ਵਾਲਿਆਂ ਦੀ ਹੁਣ ਤਾਂ ਵੈਸੇ ਵੀ ਬਹੁਤ ਚੜ੍ਹਾਈ ਆ, ਪਰ ਫਿਲਮਾਂ ਦਾ ਕੰਮ ਕਰਨ ਦੇ ਲਈ ਮੈਨੂੰ ਬੋਂਬੇ ਵੀ ਰਹਿਣਾ ਪੈਂਦਾ, ਮੋਹਾਲੀ ਵੀ ਰਹਿਣਾ ਪੈਂਦਾ, ਅਤੇ ਮੋਹਾਲੀ ਸੈਂਟਰ
हिमाचल का हरियाणा का पंजाब का। इस करके जी मैं अदाकार एक्टिंग अकैडमी है जी खोल रहे हैं आप मार्च के एडमिशन शुरू कर रहे हैं और एक अप्रैल तो आप क्लासा शुरू करा वाहगुरु की मेहर न वो मैं इस करके सेंटर रख्या क्योंकि जेडे फिल्मों काम करना चाहते हैं फिल्मों काम करना चाहते हैं मुंडे कुड़ियाँ वो वैसे ही मोहाली जा चुके होंगे पंजाब के वक् वक् जगह तो क्योंकि सबनों पता कि मोहाली सेंटर है इस करके उन्होंने क्लासा लाइनिया मोहाली के ही सौखिया ने छोटे शहरों के बाद दे देखा आप कि मंग आ बठिंडे देखा किन्ने क मुंडे कुड़ियाँ आ सकते हैं क्योंकि एक प्रॉपर आपां गिणती चाहिए होंगी कि जे इन्ने होणगे तां खुलेंगे नहीं तो खर्चा ही पूरा नहीं हुंदा है ना। और मैं पैसों लई नहीं कर रहा है काम मैं इसलिए कर रहा काम क्योंकि मैनू सब तो वध जिहड़े फोन आउंदे आ ना एक तो ये आउंदे आ कि ऑडिशन कदों होगा जी दूसरे इस गल दे आउंदे आ कि सर जे असीं एक्टिंग सीखनी होवे तां कोई एक्टिंग स्कूल दा दसो मैं दसदा एक दो हैगे आ एक्टिंग स्कूल जिमें साडे भैन जी ने अनीता सबदीश उन्हां दा मोहाली दे विच एक एक्टिंग स्कूल आ पर बहुत ज़्यादा नहीं गे इस करके मतलब बच्चे रह जाते हैं कई बार पैसे की घाट वाध होंगी कई बार कोई होर प्रॉब्लम होंगी इस करके मैं सोचा कि सानू ये काम करना चाहिए तो मैं वह टोनी बातश बाई होर की याद और वो एक्टिंग दे क्योंकि गुरु साढ़े उ नहीं उन्हों की याद दे ही उन्होंने समर्पित ही वो अकैडमी अदाकार एक्टिंग अकैडमी जी खोलन जा रहे हैं आप ते बाकी जिमें जिमें आने वाले टाइम के जुड़ते जाएंगे तो वर्गे बच्चे तो काफला वध भी सकता जी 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 सर बहुत बहुत वधिया गल है जिवें हुण दारू दे वेले भी आपां देखिया जी ऑडिशन देण नूं लोक बहुत सी पर किसी ना किसी वजह करके ना मतलब दूसरी गल ए आ के बच्चियां नूं मेरे ते यकीन बहुत आ उन्हां नूं लगदा कि जे बाई ऑडिशन लऊगा तां काम भी देऊगा कि जेनुइन आ नहीं तां कई फेक ऑडिशन बहुत हुंदे आ और बाद च कहणगे ऑडिशन करके कहणगे जी तुहाडा एक्टिंग एक्टर वाला कार्ड बनाउणा सानू 3500 रुपया दिओ सानू 4000 दिओ इस करके बच्चों नू यह पता कि अमरदीप भाई जे ऑडिशन करूगा तो फिल्म च काम भी देगा और आ पैसे पूसे वाली गल नहीं करूगा ना जेनुइन इस करके पहला मैं मोहाली च जदों कीता ਤਾਂ ਉੱਦਾਂ ਤਾਂ ਜਾਮ ਹੀ ਲੱਗ ਗਿਆ ਮਤਲਬ ਹੋਟਲ ਵਾਲੇ ਮੇਰੇ ਮੂਹਰੇ ਹੱਥ ਬੰਨਣ ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸੀ 200-300 ਬੰਦਾ ਆਊਗਾ ਇੱਥੇ ਤਾਂ 1000 ਤੋਂ ਉੱਪਰ ਆ ਗਿਆ ਫਿਰ ਮੈਂ ਸਾਰਿਆਂ ਨੂੰ ਕਿਹਾ ਕਿ ਸਾਰਿਆਂ ਦੀ ਇੱਕ ਦਿਨ 'ਚ ਐਡੀਸ਼ਨ ਨਹੀਂ ਹੋ ਸਕਦਾ ਤੁਸੀਂ ਮੇਰਾ ਫੋਨ ਨੰਬਰ ਲੈ ਲਓ ਉਹਦੇ 'ਤੇ ਵਟਸਐਪ ਕਰ ਦਿਓ ਫਿਰ ਦੂਜਾ ਐਡੀਸ਼ਨ ਅਸੀਂ ਰੱਖਿਆ ਬਰਨਾਲੇ ਅਤੇ ਬਰਨਾਲੇ ਵੀ ਮੇਰੇ ਬਹੁਤ ਸਾਰੇ ਭਰਾ ਨੇ ਜਿਹੜੇ ਦਾਰੋ ਨਾਲ ਵੈਸੇ ਵੀ ਜੁੜੇ ਹੋਏ ਆ एज प्रोडक्शन जां एज प्रोड्यूसर जां एज एग्जीक्यूटिव प्रोड्यूसर ने ते फिर तीसरा रखा मैं बठिंडे कुल मिला के 1500 असी गिणिया मुंडे कुड़िया तुसी भी सीगे 1500 दे लगभग आए और मैं उन्हां चों मैनू लगता भी 40-45 नूं काम दिता और एक गल होर हुंदी है जिन्हां नूं काम नहीं मिलिया उहदा मतलब यह नहीं गा कि वो पास नहीं गए 1500 चों 1000 बंदा तो तकरीबन योग हैगा ही है पर गल ये कि 1000 बंदे दे रोल नहीं ना रोल तो वैब सीरीज 60-70 ने करैक्टर वध तो वध 100 ने उहदे चों 10-15 करैक्टर वह होंदे जिहड़े असीं नॉन एक्टर नूं देने होंदे आ बाकी असीं चुने आ और सारिआं नूं पता है कि ऑडिशन चों चुने और एक कुड़ी आ अपनी प्रीत ओहदा नाम हैगा प्रीत बाजवा उहनूं एक वह भी ऑडिशन चो चुनी गई इस तरह होर सारे शरण दीप जां शरणजीत ढिल्लों एक कुड़ी इस तरह मुंडे ने बहुत सारे उन्हां नूं काम दिता आपां जेनुइन काम करते हुंदे आ क्योंकि मैनूं स्टारां नाल काम करना नहीं चंगा लगता मैनूं इदां लगता कि एक्टर नाल काम करो और नवें जिहड़े मुंडे ने उन्हां च
ਨਵੀਆਂ ਕੁੜੀਆਂ ਨਵੇਂ ਮੁੰਡੇ ਉਹਨਾਂ 'ਚ ਜੋ ਟੇਲੈਂਟ ਆ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲੇ। ਸਾਨੂੰ ਇਹ ਫਾਇਦਾ ਕਿ ਉਹ ਸਾਡੇ 'ਤੇ ਹਵਾ ਨਹੀਂ ਕਰਨਗੇ, ਜਿਵੇਂ ਜਿਹੜੇ ਸਟਾਰ ਨੇ ਉਹ ਤਾਂ ਹਵਾ ਬਹੁਤ ਕਰਦੇ ਨੇ। ਦੂਸਰੀ ਗੱਲ ਆ ਕਿ ਜੇ ਉਹ ਅਸਟੈਬਲਿਸ਼ ਹੋ ਗਿਆ ਤਾਂ ਮੈਨੂੰ ਇਹ ਹੁੰਦਾ ਇੱਕ ਲਾਲਚ ਹੁੰਦਾ ਕਿ ਕੱਲ੍ਹ ਨੂੰ ਲੋਕ ਕਹਿਣਗੇ ਕਿ ਯਾਰ ਆਹ ਬੰਦਾ ਨਾ ਇਹਨੂੰ ਅਮਰਦੀਪ ਲੈ ਕੇ ਆਇਆ ਸੀ, ਜਿੱਦਾਂ ਤੁਸੀਂ ਦੇਖਦੇ ਹੋ ਰੰਗਦੇਵ ਜਿਹਨੇ ਪੰਮੀ ਮਾਸੀ ਦਾ ਕਰੈਕਟਰ ਕੀਤਾ ਜੋਰਾ 'ਚ, ਉਹ ਥੀਏਟਰ ਦਾ ਬੰਦਾ ਜੈਤੋ ਦਾ, ਹੈ ਨਾ, ਸਾਡਾ ਭਰਾ ਹੀ ਆ ਉਹ, ਪਰ ਉਹਨੂੰ ਪਹਿਲੀ ਵਾਰੀ ਇੰਨਾ ਵੱਡਾ ਕਰੈਕਟਰ ਜਦੋਂ ਦਿੱਤਾ ਮੈਂ ਪੰਮੀ ਮਾਸੀ, ਤਾਂ ਹੁਣ ਤੁਸੀਂ ਦੇਖੋ ਬਹੁਤ ਫਿਲਮਾਂ ਕਰ ਰਿਹਾ ਹੈਗਾ, ਭਾਨਾ ਮਤਲਬ ਉਹਦਾ ਨਾਂ ਸਾਡਾ ਭਾਨਾ ਹੈ ਉਹ, ਪਰ ਮੈਂ ਉਹਨੂੰ ਰੰਗਦੇਵ ਨਾਂ ਦਿੱਤਾ, ਹੈ ਨਾ, ਅਤੇ ਹਰ ਭਗਵਾਨ ਆ ਵੈਸੇ ਉਹਦਾ ਨਾਂ। ਹੁਣ ਉਹ ਮੇਰਾ ਇੱਕ ਲਾਲਚ ਆ ਕਿ ਕਿਸੇ ਬੰਦੇ ਨੂੰ ਮੈਂ ਕੰਮ ਦਿੱਤਾ ਅਤੇ ਹੁਣ ਉਹ ਵੱਡਾ ਸਟਾਰ ਆ, ਜਿਵੇਂ ਕੁੱਲ ਸਿੱਧੂ ਨੂੰ ਵੀ ਸੁੱਤਾ ਨਾਗ ਵੇਲੇ ਮੈਂ ਕੰਮ ਦਿੱਤਾ ਅਤੇ ਅੱਜ ਉਹ ਹਿੰਦੀ ਦੇ ਵਿੱਚ ਵੀ ਕੰਮ ਕਰ ਰਹੀ ਆ, ਹੈ ਨਾ। ਇਹ ਮੇਰੇ ਇਹੋ ਜਿਹੀ ਲਾਲਚ ਹੁੰਦੇ ਆ, ਹੋਰ ਮੈਂ ਕੋਈ ਪੈਸੇ ਪੂਸੇ ਦਾ ਲਾਲਚ ਨਹੀਂ ਕਰਦਾ ਜੀ। ਅਤੇ ਸਰ ਇੱਕ ਹੋਰ ਕੁਆਲਿਟੀ ਹੈ ਤੁਹਾਡੇ ਵਿੱਚ, ਮਤਲਬ ਕਿ ਜਿਵੇਂ ਅੱਜ ਕੱਲ੍ਹ ਲੋਕ ਕਾਮੇਡੀ ਉੱਤੇ ਮੂਵੀਜ਼ ਬਣਾ ਰਹੇ, ਮਤਲਬ ਇੱਕੋ ਹੀ ਐਕਟਰਸ ਬਾਰ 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 ਉਹ ਰਿਪੀਟ ਹੁੰਦੇ ਆ, ਜਿਹੜੀ ਤੁਹਾਡੀ ਮੂਵੀਜ਼ ਹੁੰਦੀਆਂ ਨੇ ਉਹ ਇੱਕ ਅਲੱਗ ਹੀ ਤਰ੍ਹਾਂ ਦਾ ਉਹਨਾਂ ਟਾਈਟਲ ਹੁੰਦਾ, ਅਲੱਗ ਹੀ ਤਰ੍ਹਾਂ ਦੀ ਉਹ ਮੂਵੀਆਂ ਹੁੰਦੀਆਂ, ਜਿਵੇਂ ਗਲੀ ਨੰਬਰ ਕੋਈ ਨਹੀਂ, ਇੱਕ ਵੱਖਰਾ ਪ੍ਰੋਜੈਕਟ ਹੈ, ਨਾਮ ਤੋਂ ਹੀ ਪਤਾ ਲੱਗ ਰਿਹਾ ਹਾਂ ਫਿਲਮ 'ਚੋਂ ਵੀ ਕੁਛ ਯੂਨੀਕ ਹੋਊਗਾ, ਇਹਦੇ ਬਾਰੇ ਤੁਸੀਂ ਇਹ ਅਸਲ ਦੇ ਵਿੱਚ ਨਾ ਗੱਲ ਹੈਗੀ, ਜਿਹੜੇ ਕਮੇਡੀ ਫਿਲਮਾਂ ਬਣਾਉਂਦੇ ਆ ਉਹ ਉਹਨਾਂ ਨੂੰ ਮੁਬਾਰਕ, ਆਪਾਂ ਕਮੇਡੀ ਫਿਲਮਾਂ ਦਾ ਵੀ ਇੱਕ ਆਪਣੀ ਜਗ੍ਹਾ ਹੈਗੀ ਆ, ਪਰ ਮੈਂ ਕਮੇਡੀ ਫਿਲਮਾਂ ਮੈਂ ਵੀ ਕਦੇ ਬਣਾਊਂਗਾ ਕਮੇਡੀ ਫਿਲਮ, ਪਰ ਮੇਰਾ ਮਕਸਦ ਆ ਜਿਹੜਾ ਉਹ ਐਂ ਜੇ ਨਹੀਂ ਗਾ ਵੀ ਉਹੀ ਚੁਟਕਲੇ ਜੇ ਸੁਣਾ ਕੇ ਅਤੇ ਐਂ ਜੇ ਹਿੱਟ ਕਰ ਲਓ ਫਿਲਮ ਅਤੇ ਪੈਸੇ ਜੇ ਕਮਾ ਲਓ। ਮੈਨੂੰ ਇੱਦਾਂ ਹੁੰਦਾ ਕਿ ਕੋਈ ਗੰਭੀਰ ਗੱਲ ਕੀਤੀ ਜਾਵੇ, ਕੋਈ ਸੀਰੀਅਸ ਗੱਲ ਕੀਤੀ ਜਾਵੇ ਸਿਨੇਮੇ ਦੇ ਵਿੱਚ, ਔਰ ਫਿਰ ਜੇ ਉਹ ਜਿਹਾ ਸਿਨੇਮਾ ਮੈਨੂੰ ਪਸੰਦ ਆ, ਜਿਵੇਂ ਹਿੰਦੀ ਦੇ ਵਿੱਚ ਜਿਹੜੇ ਡਾਇਰੈਕਟਰ ਮੈਨੂੰ ਪਸੰਦ ਨੇ ਜਾਂ ਜਿਹੋ ਜਿਹਾ ਮੈਨੂੰ ਸਿਨੇਮਾ ਪਸੰਦ ਆ, ਜਿਵੇਂ ਰਾਜਕੁਮਾਰ ਸੰਤੋਸ਼ੀ ਹੋਰਾਂ ਦਾ ਸਿਨੇਮਾ ਜਾਂ ਰਾਮ ਗੋਪਾਲ ਵਰਮਾ ਦਾ ਸਿਨੇਮਾ ਜਾਂ ਅਨੁਰਾਗ ਕਸ਼ਯਪ ਦਾ ਸਿਨੇਮਾ, ਹੈ ਨਾ, ਇਸ ਤਰ੍ਹਾਂ ਦਾ ਵਿਸ਼ਾਲ ਭਾਰਦਵਾਜ ਹੋਰਾਂ ਦਾ ਸਿਨੇਮਾ, ਮੈਂ ਉਸ ਤਰ੍ਹਾਂ ਦਾ ਸਿਨੇਮਾ ਜਿਹੜਾ ਮੈਨੂੰ ਪਸੰਦ ਆ ਉਸ ਕਿਸਮ ਦਾ ਸਿਨੇਮਾ ਮੈਂ ਪੰਜਾਬੀ 'ਚ ਲੈ ਕੇ ਆਉਣਾ ਚਾਹੁੰਦਾ ਸੀ, ਔਰ ਮੈਂ ਕਾਮਯਾਬ ਰਿਹਾ ਕਿਉਂਕਿ ਜੋਰਾ ਤੋਂ ਬਾਅਦ ਤੁਸੀਂ ਉਹੋ ਜਿਹੀਆਂ ਫਿਲਮਾਂ ਬਹੁਤ ਦੇਖੀਆਂ ਹੋਣਗੀਆਂ, ਪਰ ਜੋਰਾ ਤੋਂ ਪਹਿਲਾਂ ਉਹੋ ਜਿਹੀ ਕੋਈ ਫਿਲਮ ਨਹੀਂ ਬਣੀ, ਹੈ ਨਾ। ਇਸ ਕਰਕੇ ਮੇਰੀਆਂ ਵੈੱਬ ਸੀਰੀਜ਼ ਵੀ ਜਿਹੜੀਆਂ ਆ ਰਹੀਆਂ, ਜਿਹੜੀ ਗਲੀ ਨੰਬਰ ਕੋਈ ਨਹੀਂ ਹੈ ਇਹ ਇੱਕ ਹੋਰ ਡਿਫਰੈਂਟ ਗੱਲ ਆ। ਮੈਂ ਜਦੋਂ ਵੀ ਦੇਖਦਾ ਮੈਂ ਨਾ ਲੈਂਗੁਏਜ ਜਿਹੜੀਆਂ ਬਾਕੀ ਇੰਡੀਆ ਦੀਆਂ ਛੋਟੇ ਛੋਟੇ ਸਟੇਟਸ ਨੇ ਉਹਨਾਂ ਦੀਆਂ ਲੈਂਗੁਏਜ ਨੇ ਨਾ ਜਿਹੜੀਆਂ, ਜਿਵੇਂ ਮਰਾਠੀ ਲਾ ਲਓ, ਬੰਗਾਲੀ ਲਾ ਲਓ, ਉੜੀਆ ਲਾ ਲਓ, ਤੁਸੀਂ ਹੈਰਾਨ ਮੰਨ ਜਾਓਗੇ ਕਿ ਉਹ ਇੰਨੀਆਂ ਕਮਾਲ ਦੀਆਂ ਫਿਲਮਾਂ ਬਣਾਉਂਦੇ ਨੇ ਉਹ ਨੈਸ਼ਨਲ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਫਿਲਮ ਫੈਸਟੀਵਲ ਹੁੰਦੇ ਨੇ ਉੱਥੇ ਉਹ ਅਵਾਰਡ ਲੈਂਦੀਆਂ ਨੇ, ਪਰ ਜਦੋਂ ਨੈਸ਼ਨਲ ਅਵਾਰਡ ਦੀ ਗੱਲ ਹੀ ਕਰ ਲਈਏ ਤਾਂ ਪੰਜਾਬੀ ਫਿਲਮ ਕਦੇ ਹੁੰਦੀ ਨਹੀਂ ਉਹਦੇ 'ਚ। ਬਹੁਤ ਵਾਰ ਐਤਕੀ ਵੀ ਇੰਨੀਆਂ ਫਿਲਮਾਂ ਰਿਲੀਜ਼ ਹੋਈਆਂ ਪਰ ਜਦੋਂ ਨੈਸ਼ਨਲ ਅਵਾਰਡ ਅਨਾਊਂਸ ਹੋਇਆ ਮੈਂ ਉਹਦੀ ਲਿਸਟ ਦੋ ਤਿੰਨ ਵਾਰੀ ਵਾਰ ਵਾਰ ਪੜ੍ਹੀ ਕਿ ਯਾਰ ਕੋਈ ਪੰਜਾਬੀ ਫਿਲਮ ਵੀ ਹੋਵੇ, ਪੰਜਾਬੀ ਫਿਲਮ ਉਹਦੇ 'ਚ ਕੋਈ ਨਹੀਂ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਉਂ ਨਹੀਂ ਭੇਜਦੇ, ਜਾਂ ਇਹ ਕਿਉਂ ਸਮਝਦੇ ਆ ਪੰਜਾਬੀ ਡਾਇਰੈਕਟਰ ਕਿ ਉਹਨਾਂ ਦੀ ਫਿਲਮ ਨੂੰ ਮਤਲਬ ਕਿਉਂ ਨਹੀਂ ਭੇਜਦੇ ਹੋ ਆਪਦੀ ਫਿਲਮ, ਜੇ ਉਹ ਕਹਿੰਦੇ ਆ ਕਿ ਸਾਡੀ ਫਿਲਮ ਬਹੁਤ ਵਧੀਆ ਬਣਾਈ ਹੈ ਅਸੀਂ ਜਾਂ ਸਾਡੀ ਫਿਲਮ ਕਾਮਯਾਬ ਆ ਜਾਂ ਕੋਈ ਕਹਿੰਦਾ 100 ਕਰੋੜ ਕਮਾਇਆ ਸਾਡੀ ਫਿਲਮ ਨੇ, ਤਾਂ ਨੈਸ਼ਨਲ ਅਵਾਰਡ ਖਾਤਰ ਪੰਜਾਬੀ ਫਿਲਮ ਕਿਉਂ ਨਹੀਂ ਜਾਂਦੀ ਸਾਨੂੰ। ਇਸ ਕਰਕੇ ਨੈਸ਼ਨਲ ਅਵਾਰਡ ਤੋਂ ਇਲਾਵਾ ਵੀ ਬਹੁਤ ਸਾਰੇ ਅਵਾਰਡ ਨੇ, ਇੰਟਰਨੈਸ਼ਨਲ ਅਵਾਰਡ ਨੇ ਬਹੁਤ ਸਾਰੇ, ਟੋਰਾਂਟੋ ਫਿਲਮ ਫੈਸਟੀਵਲ ਆ, ਕਾਂਸ ਦਾ ਹੈਗਾ, ਮਤਲਬ ਔਸਕਰ ਤੱਕ ਬਹੁਤ ਅਵਾਰਡ ਨੇ। ਮੈਂ ਇਹ ਫਿਲਮ ਇਸ ਲਈ ਬਣਾ ਰਿਹਾ ਕਿ ਜਿਹੜਿਆਂ ਅਵਾਰਡ ਦੇ ਵਿੱਚ ਪੰਜਾਬੀ ਸਿਨੇਮਾ ਐਂਟਰ ਨਹੀਂ ਕੀਤਾ ਹੁਣ ਤਾਈਂ ਉੱਥੇ ਭੇਜਾਂ, ਤਾਂ ਕਿ ਲੋਕਾਂ ਨੂੰ ਇਹ ਗੱਲ ਪਤਾ ਲੱਗੇ ਕਿ ਇੱਕ ਲੈਂਗੁਏਜ ਪੰਜਾਬੀ ਆ ਜਿਹੜੀ ਉਹਦੇ 'ਚ ਸਿਨੇਮਾ ਵੀ ਬਣ ਰਿਹਾ। ਪੰਜਾਬੀ ਦੇ ਗਾਣਿਆਂ ਦਾ ਸਭ ਨੂੰ ਪਤਾ ਕਿ ਪੰਜਾਬੀ ਮਿਊਜ਼ਿਕ ਆ, ਪੰਜਾਬੀ ਦੇ ਲਿਟਰੇਚਰ ਦਾ ਵੀ ਪਤਾ ਹੈਗਾ, ਹੈ ਨਾ, ਸੂਫੀਆਨਾ ਕਲਾਮ ਸਾਡੇ ਸਾਰੇ ਕਿਤੇ ਗਾਇਆ ਜਾਂਦਾ, ਪਰ ਪੰਜਾਬੀ ਸਿਨੇਮਾ ਦੀ ਪਹੁੰਚ ਹੈ ਨਹੀਂ ਗੀ। ਜਦੋਂ ਵੀ ਕਿਤੇ ਚੰਗੇ ਸਿਆਣੇ ਡਾਇਰੈਕਟਰ ਬੈਠੇ ਆ ਇੰਡੀਆ ਦੇ ਵਿੱਚ ਤਾਂ ਉਹਨਾਂ 'ਚ ਪੰਜਾਬੀ ਡਾਇਰੈਕਟਰ ਨਹੀਂ ਹੁੰਦਾ। ਤੁਸੀਂ ਨੈੱਟਫਲਿਕਸ 'ਤੇ ਦੇਖ ਲਓ, ਨੈੱਟਫਲਿਕਸ ਨੇ ਕੈਟਾਗਰੀਜ਼ ਬਣਾਈਆਂ ਹੋਈਆਂ ਨੇ ਨਾ, ਹਿੰਦੀ, ਫਿਰ ਆਊਗਾ ਤਮਿਲ, ਤੇਲਗੂ, ਕੰਨੜ, ਮਲਿਆਲਮ, ਮਰਾਠੀ, ਬੰਗਾਲੀ, ਉਹਦੇ 'ਚ ਪੰਜਾਬੀ ਨਹੀਂ, ਉਹ ਪੰਜਾਬੀ ਲੈਂਦੇ ਹੀ ਨਹੀਂ। ਜੋਰਾ ਜਦੋਂ ਉਹਨਾਂ ਨੇ ਰਿਲੀਜ਼ ਕੀਤੀ ਆ
उस टाइम पंजाबी की कोई फिल्म नहीं सी उन्होंने रिलीज़ की नैटफ्लिक्स ने, और बाद च उन्होंने शरेआम बंद करती कि असी पंजाबी फिल्म नहीं लैनी। एमाजॉन वाले भी ऐं करते कि पंजाबी फिल्म नहीं लैनी, असं उन्होंने मुफ्त दे के आते कि यार तुसी फिल्म दिखाई चलो जिन्ने पैसे बने सानू जो मर्जी दे दो पर फिल्म तुसी लै लो। मैं ये चाहना कि पंजाबी सिनेमे की पछाण आ जिहड़ी वो नैशनल ते इंटरनेशनल लैवल ते होवे, और गंभीर सिनेमा जो बनाया जाऊगा ता, क्योंकि जिहड़े अवार्डां दे विच फिल्मां जांदियां ने ना वो कमेडी फिल्मां नहीं हुंदियां, वो ऐ नहीं हुंदियां वी चुटकले वालियां, वो बहुत मतलब सियाणियां फिल्मां हुंदियां ने। गली नंबर कोई नहीं पंजाबी दी एक लिटरेरी कहानी आ, अनेमन सिंह आ मानसा दा रहण वाला पंजाबी दा कहानीकार उहदी कहानी आ। गली नंबर कोई नहीं एक इस तरह की फिल्म होगी, उहदे च कोई गाना नहीं गा, उहदे च कोई लड़ाई उस किस्म की जां नच्चन टप्पण वाला जां कोई चुटकलेबाजी नहीं, वो बड़ी गंभीर फिल्म आ, पर उहनूं मैं अवार्डां दे विच लैके जाऊंगा, उन्हां अवार्ड फंक्शन दे विच, उन्हां फिल्म फेस्टिवल्स दे विच जिथे कदे भी पंजाबी फिल्म नहीं गई। ਇਹ ਮੇਰਾ ਮਕਸਦ ਗਲੀ ਨੰਬਰ ਕੋਈ ਨਹੀਂ ਬਣਾਉਣ ਦਾ। ਜੀ ਜੀ ਬਿਲਕੁਲ। ਬਾਕੀ ਸਰ ਆਈਵੀਐਸ ਵਿੱਚ ਜੋ ਡਾਇਰੈਕਟਰਾਂ ਦੀ ਗੱਲ ਕੀਤੀ ਤਾਂ ਆਪਣੇ ਪੰਜਾਬੀ ਸਿਨੇਮੇ 'ਚ ਬਹੁਤ ਮੈਂ ਕਹਿੰਦੀ ਹਾਂ ਨਾਮ ਅਤੇ ਡਾਇਰੈਕਟਰਾਂ ਨੂੰ ਲੋਕ ਬਾਏ ਨੇਮ ਜਾਣਦੇ ਹੋਣਗੇ, ਜਿਵੇਂ ਤੁਸੀਂ ਫੀਲਡ 'ਚੋਂ ਮਤਲਬ ਸਭ ਨੂੰ ਪਤਾ ਹੈ ਵੀ ਹਾਂ ਇੱਕ ਆਪਣੇ ਸ਼ਹਿਰ ਬਠਿੰਡੇ 'ਚੋਂ ਬਹੁਤ ਵਧੀਆ ਡਾਇਰੈਕਟਰ ਨੇ, ਜਦੋਂ ਤੁਸੀਂ ਫੀਲਡ 'ਚੋਂ ਕੰਮ ਕਰਦੇ ਹੋ ਤੁਹਾਨੂੰ ਬਾਏ ਨੇਮ ਬਾਏ ਫੇਸ ਇਕੱਲਾ ਇਕੱਲਾ ਬੰਦਾ ਤੁਹਾਨੂੰ ਜਾਣਦਾ, ਮਤਲਬ ਇਹ ਵੀ ਇੱਕ ਬਹੁਤ ਆਪਣੇ ਲਈ ਇੰਪੋਰਟੈਂਟ ਹੋ ਜਾਂਦਾ ਕਿ ਮਤਲਬ ਪਤਾ ਲੱਗੇ ਕਿ ਹਾਂ ਜੇ ਕੋਈ ਡਾਇਰੈਕਟਰ ਹੈ ਉਹ ਵਨ ਟੂ ਵਨ ਮਤਲਬ ਆਡੀਅੰਸ ਨਾਲ ਗੱਲ ਵੀ ਕਰਦਾ ਰਹੇ, ਜਿਹਨਾਂ ਨੇ ਦੇਖਣੀ ਹੈ ਫਿਲਮ ਉਹਨਾਂ ਦੇ ਵੀ ਪੁਆਇੰਟ ਆਫ ਵਿਊ ਸੁਣੇ, ਜਿਹੜੇ ਉਹਦੇ ਵਿੱਚ ਅਦਾਕਾਰ ਕੰਮ ਕਰ ਰਹੇ ਆ ਉਹਨਾਂ ਦਾ ਵੀ ਕੁਛ ਪਤਾ ਲੱਗੇ। ਬਿਲਕੁਲ ਬਿਲਕੁਲ, ਇਹ ਨਹੀਂ ਤੁਹਾਡੀ ਗੱਲ ਬਹੁਤ ਸਿਆਣੀ, ਅਸਲ 'ਚ ਗੱਲ ਐਂ ਆ ਕਿ ਜਿਹੜਾ ਹੈਗਾ ਨਾਟਕ ਰੰਗ ਮੰਚ ਉਹ ਹੈਗਾ ਐਕਟਰ ਦਾ ਮੀਡੀਅਮ ਆ, ਜਦੋਂ ਸਟੇਜ 'ਤੇ ਐਕਟਰ ਹੁੰਦਾ ਉੱਥੇ ਡਾਇਰੈਕਟਰ ਨੂੰ ਕੁਛ ਨਹੀਂ ਕਹਿ ਸਕਦਾ, ਡਾਇਰੈਕਟਰ ਪਹਿਲਾਂ ਤਿਆਰ ਕਰਵਾ ਚੁੱਕਿਆ ਨਾਟਕ, ਸਟੇਜ 'ਤੇ ਜੋ ਕੰਮ ਕਰਨਾ ਉਹ ਐਕਟਰ ਨੇ ਕਰਨਾ, ਜੇ ਚੰਗੀ ਬਣਾਈ ਫਿਲਮ ਚੰਗਾ ਨਾਟਕ ਕੀਤਾ ਤਾਂ ਵੀ ਉਹਨੇ ਕੀਤਾ, ਜੇ ਖਰਾਬ ਕਰਤਾ ਭੁੱਲ ਗਿਆ ਡਾਇਲਾਗ ਤਾਂ ਵੀ ਉਹ, ਪਰ ਜਿਹੜਾ ਹੈਗਾ ਫਿਲਮ ਉਹ ਡਾਇਰੈਕਟਰ ਦਾ ਮੀਡੀਅਮ ਆ। ਫਿਲਮ ਚੰਗੀ ਇਸ ਕਰਕੇ ਆ ਕਿਉਂਕਿ ਡਾਇਰੈਕਟਰ ਚੰਗਾ, ਡਾਇਰੈਕਟਰ ਨੇ ਚੰਗੀ ਫਿਲਮ ਬਣਾਈ, ਫਿਲਮ ਚੰਗੀ ਇਸ ਕਰਕੇ ਆ ਕਿਉਂਕਿ ਡਾਇਰੈਕਟਰ ਨੇ ਚੰਗੀ ਸਕ੍ਰਿਪਟ ਚੁਣੀ, ਉੱਥੇ ਐਕਟਰ ਦਾ ਕੋਈ ਕੰਮ ਨਹੀਂ। ਲੋਕ ਕਹਿ ਦਿੰਦੇ ਆ, ਆਮ ਲੋਕਾਂ ਨੂੰ ਇੱਦਾਂ ਲੱਗਦਾ, ਉਹ ਕਹਿ ਦੇਣਗੇ ਗਿੱਪੀ ਗਰੇਵਾਲ ਦੀ ਫਿਲਮ ਆ ਜੀ, ਦਲਜੀਤ ਦੀ ਫਿਲਮ ਹੈ ਜੀ, ਸ਼ਾਹਰੁਖ ਦੀ ਫਿਲਮ ਆ, ਅਸਲ 'ਚ ਉਹਨਾਂ ਦੀ ਫਿਲਮ ਨਹੀਂ ਹੁੰਦੀ ਉਹ, ਹੈ ਨਾ, ਉਹ ਫਿਲਮ ਜੇ ਜਵਾਨ ਫਿਲਮ ਤੁਸੀਂ ਚੱਲੀ ਆ ਤਾਂ ਉਹ ਐਟਲੀ ਦੀ ਫਿਲਮ ਆ ਜਿਹੜਾ ਉਹਦਾ ਡਾਇਰੈਕਟਰ ਆ, ਹੈ ਨਾ। ਇਸ ਕਰਕੇ ਜਿਹੜੀਆਂ ਫਿਲਮਾਂ ਨੇ ਉਹ ਡਾਇਰੈਕਟਰ ਦੀਆਂ ਹੁੰਦੀਆਂ ਨੇ, ਉਹ ਡਾਇਰੈਕਟਰ ਉਹਨਾਂ ਨੂੰ ਬਣਾਉਂਦਾ, ਇਸ ਕਰਕੇ ਉਹ ਵਧੀਆ ਹੁੰਦੀਆਂ ਨੇ। ਉਹਦੇ ਵਿੱਚ ਐਕਟਰ ਆ ਜਿਹੜਾ ਉਹ ਸੈਕਿੰਡ ਆ, ਪ੍ਰਾਇਮਰੀ ਆ ਜਿਹੜਾ ਉਹ ਡਾਇਰੈਕਟਰ ਆ। ਇਸ ਕਰਕੇ ਇਹ ਗੱਲ ਬਹੁਤ ਵੱਡੀ ਆ ਜੇ ਕਿਸੇ ਡਾਇਰੈਕਟਰ ਦੇ ਨਾਂ ਤੋਂ ਲੋਕ ਫਿਲਮ ਦੇਖਣ ਲੱਗ ਜਾਣ। ਜੇ ਹੁਣ ਜਿੱਦਾਂ ਅਨੁਰਾਗ ਕਸ਼ਯਪ ਆ, ਅਸੀਂ ਇਸ ਕਰਕੇ ਦੇਖਦੇ ਹਾਂ ਕਿ ਅਨੁਰਾਗ ਕਸ਼ਯਪ ਦੀ ਫਿਲਮ ਆ ਜਾਂ ਵਿਸ਼ਾਲ ਭਾਰਦਵਾਜ ਦੀ ਫਿਲਮ ਆ, ਪਹਿਲਾਂ ਅਸੀਂ ਰਾਮ ਗੋਪਾਲ ਵਰਮਾ ਦੀ ਫਿਲਮ ਦੇਖਦੇ ਹੁੰਦੇ ਸੀ, ਜੇ ਪੀ ਦੱਤਾ ਦੀ ਫਿਲਮ ਦੇਖਦੇ, ਰਾਜਕੁਮਾਰ ਸੰਤੋਸ਼ੀ ਦੀ ਫਿਲਮ ਦੇਖਦੇ, ਹੈ ਨਾ, ਆਪਣਾ ਸੂਰਜ ਬੜਜਾਤੀਆ ਦੀ ਫਿਲਮ ਦੇਖਦੇ ਅਸੀਂ ਕਿ ਯਾਰ ਆਹ ਡਾਇਰੈਕਟਰ ਨੇ ਇਹਨਾਂ ਦੀ ਫਿਲਮ, ਪਹਿਲਾਂ ਰਿਸ਼ੀਕੇਸ਼ ਮੁਖਰਜੀ ਦੀ ਫਿਲਮ ਦੇਖਦੇ, ਰਾਜ ਕਪੂਰ ਸਾਹਿਬ ਦੀ ਫਿਲਮ ਦੇਖਦੇ। ਜੇ ਕੋਈ ਡਾਇਰੈਕਟਰ ਇਹ ਆਪਦੀ ਪਛਾਣ ਬਣਾ ਲਈ ਕਿ ਲੋਕ ਉਸ ਡਾਇਰੈਕਟਰ ਦੇ ਨਾਂ ਦੇ ਫਿਲਮ ਦੇਖਣ, ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਹੈ ਕਿਸੇ ਡਾਇਰੈਕਟਰ ਦੀ, ਮੈਂ ਸਮਝਦਾ। ਮੈਂ ਆਪਦੇ ਮੂੰਹੋਂ ਨਹੀਂ ਇਹ ਗੱਲ ਕਹਿੰਦਾ ਚੰਗਾ ਲੱਗਦਾ, ਪਰ ਮੈਨੂੰ ਲੱਗਦਾ ਕਿ ਕੁਛ ਹੱਦ ਤੱਕ ਲੋਕ ਜਿਹੜੀਆਂ ਮੇਰੀਆਂ ਫਿਲਮਾਂ ਦੇਖਦੇ ਆ ਉਹ ਮੇਰੇ ਕਰਕੇ ਦੇਖਦੇ ਆ ਕਿ ਅਮਰਦੀਪ ਨੇ ਬਣਾਈ ਆ, ਕੋਈ ਗੱਲ ਵੱਖਰੀ ਹੋਊਗੀ, ਔਰ ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ। ਇੱਕ ਮਤਲਬ ਆਈ ਵੀ ਹੁੰਦਾ ਸਰ, ਜਿਵੇਂ ਤੁਸੀਂ ਯੂਥ ਨੂੰ ਦੇ ਰਹੇ ਹੋ, ਪ੍ਰਮੋਟ ਕਰ ਰਹੇ ਹੋ, ਜਿਵੇਂ ਅੱਜ ਕੱਲ੍ਹ ਬੱਚੇ ਰੀਲਸ 'ਚੋਂ ਲੱਗ ਰਹੇ ਨੇ, ਤੁਸੀਂ ਆਡੀਸ਼ਨ ਰੱਖਦੇ ਤਾਂ ਬੱਚੇ ਉਸ ਤੋਂ ਇੰਸਪਾਇਰ ਵੀ ਹੁੰਦੇ ਨੇ ਕਿ ਕੋਈ ਆਪਣਾ ਬੰਦਾ ਹੀ ਆਪਾਂ ਨੂੰ ਆ ਕੇ ਇੰਸਪਾਇਰ ਕਰ ਰਿਹਾ ਕਿ ਹਾਂ ਤੁਸੀਂ ਚਲੋ ਇਸ ਫੀਲਡ 'ਚ ਜਾਓ, ਮੇਰੀ ਤੁਹਾਨੂੰ ਸਪੋਰਟ ਹੈ। ਜਦੋਂ ਮੇਰਾ ਮੇ ਬੀ ਸ਼ਾਇਦ ਉਹ ਐਕਸਪੀਰੀਅੰਸ ਮੇਰਾ ਬਹੁਤ ਅੱਛਾ ਸੀ, ਜਦੋਂ ਮੈਂ ਦਾਰੋ ਦਾ ਆਡੀਸ਼ਨ ਦੇਣ ਗਈ ਸੀ,
मैं बहुत एक्साइटेड सी क्योंकि मेरा हमेशा तो ही ड्रीम रहा, तो आज भी ये पॉडकास्ट मेरे लिए एक ड्रीम ही है क्योंकि मेरा स्टार्टिंग तो ही मैं बहुत क्रेज सी कि हाँ जे मैं कदे भी काम करा तो मैं थोड़े नाल करा। तो जब मैं दारो ते गई तो मैंने उत्थे क्राउड देखा, मतलब बंदे बहुत दूरों दूरों भी आए हुए सी, कोई लुधियाने तो पंजाब तो भी बाहर बंदे आए हुए सी, उत्थे भी मतलब लोग एवें कहंदे सी बाहर भी कि जे कोई काम कर रहा अज तक बहुत नाम मात्र लोग ही है जिहड़े कहंदे हाँ मैं मूवी बना रहा कि तुसी मेरे मूवी च काम करना चाहोगे, कि तुसी ऑडिशन देना चाहोगे, बाकी लोग वेट करते हैं कि थोड़ा कोई प्रोजेक्ट आवे, फिर असी लोग एक्साइटेड भी बहुत होंगे हैं, तुसी थोड़ा का अपने नवे प्रोजेक्टा बारे दसो कि हाँ मैनू हमेशा ही हुण भी मैनू जिहड़े मैक्सिमम फोन आउंदे ने तो इस दे आउंदे ने कि जी गली नंबर कोई नहीं दा ऑडिशन कदों जी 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 किते लंघ ना जावे जी बिल्कुल। मैं उन्हां नूं कहना हुंदा कि नहीं तुसी फिकर ना करो, मेरे पेज ते पाया जाऊगा, मेरे इंस्टाग्राम पेज ते, मेरे फेसबुक पेज ते, और मेरी टीम दे जिहड़े घट्टो घट 50 बंदे ने सारयां दे पेजां ते असीं ऑडिशन बारे पावांगे, फिर ऑडिशन लै के क्योंकि सानू जरूरत है एक्टरां दी जी जी बिल्कुल, एक्टरां नू साडी नहीं उन्नी जरूरत जिन्नी सानू एक्टरां दी जरूरत है, इस करके असीं ऑडिशन लवांगे। दारो नवें प्रोजेक्टां दे विच जिहड़ी गल आ, दारो सब तो पहला रिलीज लई तैयार आ, 8 एपीसोड ने और बहुत जबरदस्त वैब सीरीज आ, वो मेरा बहुत एक सुपना सीगा उस वैब सीरीज नू बनाउणा, बठिंडे दी ही शूटिंग आ सारी और बहुत वधिया बनया वो, मैं हुण जदों उहनू फाइनल देखिया बैकग्राउंड म्यूजिक लग गया, उहदी फाइनल मिक्सिंग चल रही है, फिर एक मेरा होर बहुत वधिया सबजैक्ट आ वो है सुखा रेडर, सुखा रेडर भी मैं बनाउणी चाहुंदा सी कि कबड्डी ते जिहड़े कबड्डी मुंडे साडे खेडदे आ, साडी मां खेड आ उहदे बारे आ, फिर राजधानी जिहड़ी पंजाब दी पॉलिटिक्स बारे आ, जो मैं लास्ट जिहड़ी आ उह मैं शूट कीती सी, मेरा एसोसिएट आ, मेरा भरा है जीत जहूर, उहदी स्क्रिप्ट आ, पहली वारी जिहड़ी मैं किसे होर दी स्क्रिप्ट कीती है। ते बहुत जल्द जनवरी ते फरवरी दे विच असीं उह रिलीज़ करन जा रहे हां, लगभग इह 2 महीनियां च तिन्ने ही वैब सीरीज़ मेरियां जिहड़ियां ने उह रिलीज़ हो जाणगियां, ते फरवरी मार्च दे विच ही आपां गली नंबर कोई नहीं दा शूट करांगे ते ਉਹ ਵੀ ਮੈਂ ਪਹਿਲਾਂ ਦੱਸ ਚੁੱਕਿਆ ਹੈਗਾ, ਆਪਣਾ ਅਪ੍ਰੈਲ ਦੇ ਵਿੱਚ ਆਪਾਂ ਕਲਾਸਾਂ ਸ਼ੁਰੂ ਕਰਾਂਗੇ ਅਦਾਕਾਰ ਐਕਟਿੰਗ ਅਕੈਡਮੀ ਦੀਆਂ, ਅਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਫਿਲਮਾਂ ਨੇ ਜਿਹੜੀਆਂ ਮੈਂ ਕਰਨ ਜਾ ਰਿਹਾ ਹੈਗਾ ਅਗਲੇ ਸਾਲ ਦੇ ਵਿੱਚ, ਅਤੇ ਉਹਦੇ ਲਈ ਹਲੇ ਰਿਟਰਨ ਵਰਕ ਚੱਲ ਰਿਹਾ, ਉਹ ਜਦੋਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਦੱਸੂੰਗਾ ਤਾਂ ਤੁਹਾਨੂੰ ਬਹੁਤ ਖੁਸ਼ੀ ਹੋਊਗੀ। ਹਿੰਦੀ ਪ੍ਰੋਜੈਕਟ ਵੀ ਹੈ ਉਹਦੇ ਵਿੱਚ ਜੀ। ਇੱਕ ਸਰ ਗਲੀ ਨੰਬਰ ਕੋਈ ਪ੍ਰੋਜੈਕਟ ਨੂੰ ਦੇਖ ਕੇ ਇਸ ਗੱਲ ਦੀ ਖੁਸ਼ੀ ਹੋਈ ਕਿ ਅੱਜ ਤੱਕ ਪੰਜਾਬ 'ਚੋਂ ਕਿਸੇ ਨੇ ਨਹੀਂ ਚਾਹਿਆ ਕਿ ਮੂਵੀ ਕਰਾਊਡ ਫੰਡਿੰਗ ਨਾਲ ਬਣੇ। ਇਹ ਮੂਵੀ ਮੈਨੂੰ ਮਤਲਬ ਕਿ ਜਦੋਂ ਲੋਕਾਂ ਨੇ ਕਿਹਾ ਸੀ ਬਈ ਇਹ ਮੂਵੀ ਕਰਾਊਡ ਫੰਡਿੰਗ ਨਾਲ ਕਿਉਂ ਬਣ ਰਹੀ ਹੈ ਜਾਂ ਇਹ ਮੂਵੀ ਦਾ ਮੋਟਿਵ ਕੀ ਹੈ ਕਰਾਊਡ ਫੰਡਿੰਗ ਨਾਲ ਬਣਨ ਦਾ ਜੀ, ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ, ਮੈਂ ਤਾਂ ਭੁੱਲ ਹੀ ਗਿਆ ਸੀਗਾ ਜੀ। ਇਹ ਗੱਲ ਇਹ ਆ ਬੇਟਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਆਮ ਫਿਲਮ ਆ ਜਿਹੜੀ ਉਹ 2.5-3 ਕਰੋੜ ਦੇ ਬਜਟ 'ਚ ਬਣਦੀ ਹੈ, ਗਲੀ ਨੰਬਰ ਕੋਈ ਨਹੀਂ ਸਿਰਫ 1 ਕਰੋੜ ਦੇ ਬਜਟ 'ਚ ਬਣਾ ਰਿਹਾ ਮੈਂ, ਕਿਉਂਕਿ ਮੈਂ ਉਹਦੇ 'ਚ ਕੋਈ ਵੱਡਾ ਸਟਾਰ ਨਹੀਂ ਲੈ ਰਿਹਾ, ਔਰ ਜਿਹੜੇ ਸਟਾਰ ਹੋਣਗੇ ਉਹਨਾਂ ਨੂੰ ਮੈਂ ਕਿਹਾ ਜਿਹੜਿਆਂ ਨੇ ਮੈਨੂੰ ਆਪ ਕਿਹਾ, ਜਿੱਦਾਂ ਯਸ਼ਪਾਲ ਸ਼ਰਮਾ ਭਾਜੀ ਆ ਬੋਂਬੇ ਹਿੰਦੀ ਫਿਲਮਾਂ ਦੇ ਬਹੁਤ ਵੱਡੇ ਐਕਟਰ ਨੇ, ਉਹਨਾਂ ਨੇ ਮੈਨੂੰ ਕਿਹਾ ਕਿ ਉਹ ਮੈਨੂੰ ਬਹੁਤ ਪਿਆਰ ਕਰਦੇ ਆ ਕਿ ਮੈਂ ਕੰਮ ਕਰੂੰਗਾ, ਹੈ ਨਾ। ਹੋਰ ਪੰਜਾਬੀ ਦੇ ਬਹੁਤ ਸਾਰੇ ਸਰਦਾਰ ਸੋਹੀ ਆ, ਮਿੰਟੂ ਕਾਪਾ, ਬਹੁਤ ਸਾਰੇ ਜਿਹੜੇ ਆਪਣੇ ਆਪ ਖੁਦ ਕਹਿ ਚੁੱਕੇ ਆ ਕਿ ਅਸੀਂ ਬਿਨਾਂ ਪੈਸਿਆਂ ਤੋਂ ਕੰਮ ਕਰਾਂਗੇ। ਮੈਂ ਕਿਸੇ ਵੀ ਬੰਦੇ ਨੂੰ ਕਹਿ ਦਿੰਦਾ, ਕਿਸੇ ਪ੍ਰੋਡਿਊਸਰ ਨੂੰ ਕਹਿ ਦਿੰਦਾ ਕਿ ਮੈਨੂੰ ਕਰੋੜ ਰੁਪਈਆ ਦਿਓ ਯਾਰ ਮੈਂ ਫਿਲਮ ਬਣਾਉਣੀ ਆ, ਮੈਨੂੰ ਮਿਲ ਜਾਣਾ ਸੀ ਕਿਉਂਕਿ ਮੈਂ 5-6 ਫਿਲਮਾਂ ਬਣਾ ਰਿਹਾ ਉਹਨਾਂ ਦੇ ਪ੍ਰੋਡਿਊਸਰ, ਔਰ ਉਹ ਸਾਰੀਆਂ ਫਿਲਮਾਂ 5-5-7-7 ਕਰੋੜ ਦੇ ਬਜਟ ਦੀਆਂ ਫਿਲਮਾਂ ਨੇ, ਪਰ ਮੈਂ ਕਰੋੜ ਰੁਪਈਆ ਜਿਹੜਾ ਹੈਗਾ ਉਹ ਪੰਜਾਬ ਦੇ
ਲੋਕਾਂ ਤੋਂ ਇਕੱਠਾ ਕਰਨਾ ਚਾਹੁੰਦਾ ਇਸ ਕਰਕੇ ਕਿ ਮੈਂ ਪਹਿਲੀ ਵਾਰੀ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਫਿਲਮ ਮੇਕਿੰਗ ਆ ਜਿਹੜੀ ਉਹ ਐਂ ਵੀ ਹੁੰਦੀ ਹੁੰਦੀ ਹੈ ਇਹ ਕੋਈ ਐਡੀ ਵੱਡੀ ਗੱਲ ਨਹੀਂ ਫਿਲਮ ਬਣਾਉਣ ਵਾਲੇ ਆ ਜਿਹੜੇ ਕੋਈ ਤਾਹਾਂ ਤੋਂ ਉੱਤਰ ਕੇ ਨਹੀਂ ਆਉਂਦੇ ਇੱਥੇ ਬਠਿੰਡੇ 'ਚ ਤੁਰਿਆ ਫਿਰਦਾ ਬੰਦਾ ਵੀ ਫਿਲਮ ਬਣਾ ਸਕਦਾ ਔਰ ਫਿਲਮ ਐਂ ਵੀ ਬਣਦੀ ਹੁੰਦੀ ਹੈ ਹਿੰਦੀ ਦੇ ਵਿੱਚ ਐਂ ਫਿਲਮਾਂ ਬਣੀਆਂ ਨੇ ਇੱਕ ਫਿਲਮ ਮੰਥਨ ਬਣੀ ਸੀ ਉਹ ਜਿਹੜੇ ਦੁੱਧ ਵਾਲੇ ਡੈਰੀ ਵਾਲੇ ਕਿਸਾਨ ਆ ਉਹਨਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਸੀ ਨਸੀਰੂਦੀਨ ਸ਼ਾਹ ਸਿਮਤਾ ਪਾਟਲ ਗਰੀਸ਼ ਕਰਨਾੜ ਉਹਦੇ 'ਚ ਐਕਟਰ ਸੀ ਸ਼ਾਮ ਬੇਨੇਗਲ ਨੇ ਉਹ ਡਾਇਰੈਕਟ ਕੀਤੀ ਸੀ ਬਹੁਤ ਬਾਬੇ ਬੰਦੇ ਆ ਹੋਰ ਬਹੁਤ ਸਾਰੀਆਂ ਫਿਲਮਾਂ ਇੱਦਾਂ ਬਣੀਆਂ ਨੇ ਇਹਦੇ 'ਚ ਕੋਈ ਇਹ ਨਹੀਂ ਕਿ ਮੈਂ ਪੈਸੇ ਮੰਗ ਰਿਹਾ ਅਸੀਂ ਥੀਏਟਰ ਵੀ ਐਂ ਕਰਦੇ ਸੀ ਅਸੀਂ ਨੁੱਕੜ ਨਾਟਕ ਕਰਕੇ ਵੀ ਡੁਗ ਡੁਗੀ ਵਜਾ ਕੇ ਨਾ ਪੈਸੇ ਮੰਗਦੇ ਹੁੰਦੇ ਸੀ ਇਹਦਾ ਮਤਲਬ ਇਹ ਥੋੜ੍ਹੀ ਸਾਡੇ ਕੋਲ ਪੈਸੇ ਹੈ ਨਹੀਂ ਅਸੀਂ ਲੋਕਾਂ ਨੂੰ ਥੀਏਟਰ ਨਾਲ ਜੋੜਨਾ ਚਾਹੁੰਦੇ ਸੀ ਉਵੇਂ ਅਸੀਂ ਲੋਕਾਂ ਨੂੰ ਫਿਲਮਾਂ ਨਾਲ ਜੋੜਨਾ ਚਾਹੁੰਦੇ ਹਾਂ ਔਰ ਦੂਸਰੀ ਗੱਲ ਇਹ ਆ ਕਿ ਅਸੀਂ ਕਿਹੜਾ ਇਹ ਕਹਿੰਦੇ ਹਾਂ ਕਿ ਇੰਨੇ ਪੈਸੇ ਦਿਓ ਅਸੀਂ ਕਹਿੰਦੇ ਹਾਂ ਭਾਵੇਂ 10 ਰੁਪਏ ਦਿਓ ਭਾਵੇਂ 100 ਰੁਪਇਆ ਦਿਓ ਭਾਵੇਂ 1 ਲੱਖ ਰੁਪਇਆ ਦਿਓ ਜੇ ਤੁਹਾਨੂੰ ਯਕੀਨ ਆ ਜਿੰਨੇ ਦੇ ਸਕਦੇ ਓਨੇ ਦਿਓ ਔਰ ਮੈਨੂੰ ਪਤਾ ਇਸ ਗੱਲ ਦਾ ਕਿ 1 ਕਰੋੜ ਰੁਪਇਆ ਦਾ ਇਕੱਠਾ ਨਹੀਂ ਹੋਣਾ ਮੈਨੂੰ ਕੋਈ ਪ੍ਰੋਡਿਊਸਰ ਤਾਂ ਖੜਾ ਕਰਨਾ ਹੀ ਪਊਗਾ ਪਰ 10-15-20 ਲੱਖ ਜਿੰਨਾ ਵੀ ਇਕੱਠਾ ਹੋਊਗਾ ਉਹ ਸਾਰੇ ਲੋਕਾਂ ਦੇ ਅੰਦਰ ਇੱਕ ਫੀਲ ਆਊਗੀ ਨਾ ਕਿ ਹਾਂ ਯਾਰ ਆਹ ਜਿਹੜੀ ਫਿਲਮ ਆ ਇਹਦੇ 'ਚ ਸਾਡੇ ਵੀ ਪੈਸੇ ਲੱਗੇ ਨੇ ਸਾਡੀ ਫਿਲਮ ਆ ਸਿਨੇਮਾ ਨੂੰ ਐ ਨਹੀਂ ਲੋਕਾਂ ਨੇ ਹੁਣ ਤੱਕ ਕੀ ਕੀਤਾ ਗਾ ਉਹ ਸਿਨੇਮਾ ਨੂੰ ਨਾ ਇੱਕ ਹਊਆ ਬਣਾਤਾ ਕਿ ਪਤਾ ਨਹੀਂ ਕੌਣ ਲੋਕ ਨੇ ਜਿਹੜੇ ਐਕਟਰ ਨੇ ਪਤਾ ਨਹੀਂ ਕੌਣ ਲੋਕ ਨੇ ਜਿਹੜੇ ਡਾਇਰੈਕਟਰ ਨੇ ਇਹੋ ਜਿਹੀ ਕੋਈ ਗੱਲ ਨਹੀਂ ਸਿਨੇਮਾ ਇੱਕ ਆਮ ਹੀ ਗੱਲ ਆ ਜਿਵੇਂ ਹੋਰ ਕਲਾਵਾਂ ਨੇ ਉਵੇਂ ਹੀ ਇੱਕ ਸਿਨੇਮਾ ਜਿਵੇਂ ਗਾ ਹਰ ਕੋਈ ਸਕਦਾ ਉਵੇਂ ਫਿਲਮ ਵੀ ਹਰ ਕੋਈ ਬਣਾ ਸਕਦਾ ਪੰਜਾਬ ਦੇ ਘਰ ਘਰ ਦੇ ਵਿੱਚ ਗੀਤਕਾਰ ਬੈਠੇ ਆ ਘਰ ਘਰ ਦੇ ਵਿੱਚ ਗਾਇਕ ਬੈਠੇ ਆ ਉਵੇਂ ਹੀ ਪੰਜਾਬ ਦੇ ਘਰ ਘਰ ਦੇ ਵਿੱਚ ਫਿਲਮ ਮੇਕਰ ਵੀ ਹੋ ਸਕਦੇ ਆ ਮੈਂ ਇਹ ਦੱਸਣਾ ਚਾਹੁੰਦਾ ਲੋਕਾਂ ਨੂੰ ਕਿਉਂਕਿ ਸਿਨੇਮਾ ਦੇ ਰਾਹੀਂ ਜਿਹੜੀਆਂ ਗੱਲਾਂ ਤੁਸੀਂ ਕਰ ਸਕਦੇ ਹੋ ਨਾ ਉਹ ਕਿਸੇ ਹੋਰ ਮਾਧਿਅਮ 'ਚ ਨਹੀਂ ਹੋ ਸਕਦੀਆਂ ਤੁਸੀਂ ਸਰਕਾਰ 'ਤੇ ਤੁਸੀਂ ਸਿਸਟਮ 'ਤੇ ਇੰਨੇ ਵੱਡੇ ਅਟੈਕ ਕਰ ਸਕਦੇ ਹੋ ਸਿਨੇਮਾ ਦੇ ਰਾਹੀਂ ਕਿ ਹੋਏ ਵੀ ਨੇ ਹੈ ਨਾ ਹੁਣ ਜਵਾਨ ਅਰਕੀ ਫਿਲਮ ਦੇ ਵਿੱਚ ਸਾਰਾ ਕੁਛ ਅਧੇੜ ਕੇ ਰੱਖਤਾ ਉਹਨਾਂ ਨੇ ਕਿ ਕੀ ਸਿਸਟਮ ਆ ਸਾਡਾ ਹੈ ਨਾ ਉਹਦੇ 'ਚ ਕਿਸਾਨਾਂ ਦੀ ਵੀ ਗੱਲ ਆ ਉਹਦੇ 'ਚ ਕਰਪਸ਼ਨ ਦੀ ਵੀ ਗੱਲ ਆ ਸਿਨੇਮਾ ਬਹੁਤ ਕੁਛ ਕਰ ਸਕਦਾ ਪਰ ਸਾਡੇ ਜਿਹੜੇ ਪਹਿਲੇ ਫਿਲਮ ਮੇਕਰ ਸੀ ਉਹ ਅਤੇ ਸਾਡੇ ਲੋਕ ਉਹਨਾਂ 'ਚ ਨਾ ਇੱਕ ਦੂਰੀ ਬਹੁਤ ਬਣੀ ਰਹੀ ਉਹ ਸਮਝਦੇ ਫਿਲਮਾਂ ਪਤਾ ਨਹੀਂ ਕੌਣ ਬਣਾਉਂਦਾ ਕਿੱਥੋਂ ਬਣਾਉਂਦਾ ਕੋਈ ਪਰੀ ਲੋਕ ਦੀ ਗੱਲ ਆ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਦਾਂ ਦੀ ਕੋਈ ਗੱਲ ਨਹੀਂ ਗੀ ਬਹੁਤ ਆਮ ਗੱਲ ਆ ਫਿਲਮ ਬਣਾਉਣੀ ਪਰ ਫਿਲਮ ਤੁਹਾਡੇ ਵਰਗੇ ਬੱਚੇ ਅਗਰ ਸਿਨੇਮੇ ਨਾਲ ਜੁੜਨਗੇ ਤਾਂ ਇਹ ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਬੱਚੇ ਕਹਿੰਦੇ ਨੇ ਕਿ ਅਸੀਂ ਅਸਿਸਟ ਕਰਨਾ ਤੁਹਾਨੂੰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਖਾਸ ਕਰਕੇ ਜਦੋਂ ਕੁੜੀਆਂ ਕਹਿੰਦੀਆਂ ਨੇ ਕਿ ਸਰ ਤੁਹਾਨੂੰ ਅਸਿਸਟ ਕਰਨਾ ਡਾਇਰੈਕਸ਼ਨ 'ਚ ਜਾਣਾ ਮੈਨੂੰ ਇੱਦਾਂ ਲੱਗਦਾ ਕਿ ਯਾਰ ਐਕਟਰ ਬਣਨਾ ਤਾਂ ਹਰੇਕ ਹੀ ਚਾਹੁੰਦਾ ਐਕਟਰਸ ਬਣਨਾ ਤਾਂ ਹਰੇਕ ਹੀ ਚਾਹੁੰਦਾ ਪਰ ਜੇ ਕੋਈ ਇਹ ਕਵੇ ਕਿ ਮੈਂ ਡਾਇਰੈਕਸ਼ਨ 'ਚ ਜਾਣਾ ਜਾਂ ਮੈਂ ਰਾਈਟਿੰਗ 'ਚ ਜਾਣਾ ਜਾਂ ਮੈਂ ਕੈਮਰਾਮੈਨ ਬਣਨਾ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਕਰਕੇ ਮੈਂ ਲੋਕਾਂ ਨੂੰ ਸਿਨੇਮਾ ਨਾਲ ਉਵੇਂ ਹੀ ਜੋੜਨਾ ਚਾਹੁੰਦਾ ਜਿਵੇਂ ਅਸੀਂ ਪਹਿਲਾਂ ਥੀਏਟਰ ਨਾਲ ਜੋੜਦੇ ਹੁੰਦੇ ਸੀ ਲੋਕਾਂ ਨੂੰ ਜੀ ਇਸ ਕਰਕੇ ਆ ਕਰਾਊਡ ਫੰਡਿੰਗ ਮੈਂ ਸ਼ਬਦ ਇਸ ਕਰਕੇ ਨਹੀਂ ਵਰਤਦਾ ਕਿ ਮੈਨੂੰ ਲੱਗਦਾ ਕਿ ਥੋੜਾ ਜਿਹਾ ਨੈਗੇਟਿਵ ਸ਼ਬਦ ਆ ਮੈਂ ਉਹਨੂੰ ਫਰੈਂਡ ਫੰਡਿੰਗ ਕਹਿ ਦਿੰਦਾ ਮੈਂ ਜਦੋਂ ਸੁਣੀ ਸੀ ਕਿ ਪੰਜਾਬ 'ਚ ਪਹਿਲੀ ਮੂਵੀ ਹੈ ਜੋ ਕਰਾਊਡ ਫੰਡ ਤਾਂ ਮੈਨੂੰ ਨਾ ਕੁਛ ਕੁ ਜਿਹੜੇ ਬਹੁਤ ਕਹਿ ਦਈਏ ਆਪਾਂ ਸਿੰਸੀਅਰ ਲੋਕ ਹੁੰਦੇ ਨੇ ਕਿ ਇਹ ਮੈਂ ਸੋਚਦੀ ਹਾਂ ਇਹ ਮੂਵੀ ਕਰਾਊਡ ਫੰਡਿੰਗ ਮੂਵੀ ਨਹੀਂ ਇਹ ਜੋ ਬੰਦਾ ਇਸ 'ਚ ਫੰਡ ਕਰ ਰਿਹਾ ਉਹ ਹੀ ਇਕੱਲਾ ਇਕੱਲਾ ਬੰਦਾ ਉਸ ਮੂਵੀ ਦਾ ਪ੍ਰੋਡਿਊਸਰ ਕਹਲਾਊਗਾ ਬਿਲਕੁਲ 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 ਇਹ ਤਾਂ ਆਪਾਂ ਨੂੰ ਬਹੁਤ ਮਾਣ ਵਾਲੀ ਗੱਲ ਹੈ ਕਿ ਜੇ ਇਹ ਮੂਵੀ ਕਰਾਊਡ ਫੰਡਿੰਗ ਨਾਲ ਬਣੀ ਤਾਂ ਆਪਣੇ ਵਰਗੇ ਸਾਰੇ ਲੋਕ ਉਸ ਮੂਵੀ ਦੇ ਪ੍ਰੋਡਿਊਸਰ ਨੇ ਬਿਲਕੁਲ ਜੀ ਇਸ ਟਾਈਮ ਮੈਂ ਤੁਹਾਨੂੰ ਹੁਣੇ ਮੋਬਾਈਲ ਖੋਲ੍ਹ ਕੇ ਆਪਣਾ ਦਿਖਾ ਦਿੰਦਾ ਮੈਨੂੰ ਇੱਕ ਬੰਦੇ ਦਾ ਕੱਲ੍ਹ ਵੀਰ ਜੀ ਦਾ ਮੈਨੂੰ ਮੈਸੇਜ ਆਇਆ ਉਹ ਕਹਿੰਦੇ ਵੀਰ ਜੀ ਮੈਂ 5% ਦਾ ਪ੍ਰੋਡਿਊਸਰ ਬਣਨਾ ਚਾਹੁੰਦਾ ਉਹ ਬੰਦੇ ਮੈਨੂੰ ਨਹੀਂ ਜਾਣਦੇ ਅਮਰੀਕਾ 'ਚ ਰਹਿੰਦੇ ਆ ਬਿਲਕੁਲ ਬਿਲਕੁਲ ਮੈਨੂੰ ਉਹਨਾਂ ਦਾ ਨਾਂ ਵੀ ਨਹੀਂ ਪਤਾ ਉਹਨਾਂ ਦਾ ਫੋਨ ਨੰਬਰ ਵੀ ਮੇਰੇ ਕੋਲ ਨਾਂ 'ਤੇ ਫੀਡ ਨਹੀਂ ਗਾ ਬਿਲਕੁਲ ਉਹਨਾਂ ਨੇ ਮੈਨੂੰ ਆਡੀਓ ਭੇਜਿਆ ਮੈਂ ਕਿਹਾ ਜੀ ਠੀਕ ਹੈ ਆ ਜਾਓ ਬਿਲਕੁਲ ਇਸੇ ਤਰ੍ਹਾਂ ਮੇਰੇ ਕੋਲ ਮਤਲਬ ਹੋਰ ਬੰਦੇ ਬਹੁਤ ਮੈਨੂੰ 100 ਰੁਪਇਆ ਵੀ ਭੇਜਣ ਵਾਲੇ 1 ਰੁਪਇਆ ਵੀ ਭੇਜਿਆ ਇੱਕ ਮੈਂ ਇਹ ਥੋੜ੍ਹੀ ਕਿਹਾ ਵੀ ਕਿਉਂ ਭੇਜਿਆ ਮੈਂ ਉਸ ਬੰਦੇ ਦੀ ਵੀ ਕਦਰ ਕਰਦਾ ਕਿ ਯਾਰ ਉਹਨੇ ਮੇਰੇ ਤੇ ਯਕੀਨ ਕੀਤਾ ਹੈ ਨਾ ਉਹਨੇ 1 ਰੁਪਇਆ ਭੇਜਿਆ ਕੋਈ ਗੱਲ ਨੀ ਫਿਰ ਕੀ ਆ ਮੈਨੂੰ ਉਹਦਾ ਵੀ ਮੈਂ ਇੱਜ਼ਤ ਕਰਦਾ ਜਿਹਨੇ 1 ਲੱਖ ਭੇਜਿਆ ਉਹਦਾ ਵੀ ਇੱਜ਼ਤ ਕਰਦਾ ਬਾਹਰ NRI ਭਰਾ ਸਾਡੇ ਬੈਠੇ ਨੇ ਭੈਣਾਂ ਬੈਠੀਆਂ ਨੇ ਉਹ ਉਹਨਾਂ ਨੇ ਜਿੰਨੀ ਮੇਰੀ ਮਦਦ ਕੀਤੀ ਆ ਮਤਲਬ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ ਇਹ ਵੱਖਰੀ ਗੱਲ ਆ ਕਿ ਨੈਗੇਟਿਵ ਲੋਕ ਵੀ ਹੁੰਦੇ ਨੇ ਪਰ ਮੈਨੂੰ ਉਹਨਾਂ ਦਾ ਪ੍ਰਵਾਹ ਨਹੀਂ ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ
ਮੈਂ ਆਪਦੀ ਇੰਟਰਵਿਊਆਂ 'ਚ ਵੀ ਇਹ ਗੱਲ ਕਹੀ ਕਿ ਅੱਜ ਜਿੰਨਾ ਮਰਜ਼ੀ ਤੁਸੀਂ ਇਸ ਗੱਲ ਦਾ ਵਿਰੋਧ ਕਰ ਲਓ ਪਰ ਜਦੋਂ ਕੱਲ੍ਹ ਨੂੰ ਮੈਂ ਫਿਲਮ ਬਣਾਊਂਗਾ ਔਰ ਉਹ ਫਿਲਮ ਆ ਜਿਹੜੀ ਉਹ ਕੋਈ ਅਵਾਰਡ ਲੈ ਕੇ ਆਊਗੀ ਫਿਰ ਤੁਸੀਂ ਕੀ ਕਹੋਗੇ ਬਿਲਕੁਲ ਬਿਲਕੁਲ ਫਿਰ ਤੁਹਾਡੇ ਕੋਲ ਕੀ ਜਵਾਬ ਆ ਫਿਰ ਕੀ ਆਖੋਗੇ ਅੱਜ ਤੁਹਾਨੂੰ ਪਤਾ ਹੋਣਾ ਚਾਹੀਦਾ ਯਾਰ ਮੈਂ ਕੀ ਕੰਮ ਕਰ ਰਿਹਾ ਬਿਲਕੁਲ ਇਸ ਕਰਕੇ ਮੈਂ ਨੈਗੇਟਿਵ ਲੋਕਾਂ ਦੀ ਨਹੀਂ ਪਰਵਾਹ ਕਰਦਾ ਪਰ ਇੱਕ ਪੋਜ਼ਿਟਿਵਿਟੀ ਆ ਜਿਹੜੀ ਉਹ ਬਹੁਤ ਵੱਡੀ ਆ ਕਿਉਂਕਿ 99.9% ਲੋਕ ਆ ਜਿਹੜੇ ਉਹ ਪੋਜ਼ਿਟਿਵ ਨੇ ਔਰ ਮੇਰੇ ਨਾਲ ਨੇ ਚਲੋ ਇਸੇ ਦੇ ਨਾਲ ਸਾਰੀ ਆਡੀਅੰਸ ਨੂੰ ਇਸ ਮੂਵੀ ਦੀ ਬਹੁਤ ਵੇਟ ਰਹੂਗੀ ਅਤੇ ਆਡੀਸ਼ਨ ਜਿਵੇਂ ਤੁਹਾਨੂੰ ਸਰ ਨੇ ਦੱਸਤਾ ਕਿ ਜਿਹੜੇ ਉਹਨਾਂ ਦੇ ਪ੍ਰੋਜੈਕਟ ਨੇ ਜਿਵੇਂ ਦਾਰੋ ਦੀ ਵੀ ਸਾਨੂੰ ਬਹੁਤ ਬੇਸਬਰੀ ਨਾਲ ਉਡੀਕ ਹੈ ਜਦੋਂ ਤੱਕ ਦਾਰੋ ਆਪਣੀ ਰਿਲੀਜ਼ ਹੁੰਦੀ ਹੈ ਅਤੇ ਉਸ ਤੋਂ ਬਾਅਦ ਫਿਰ ਇਹਦੇ ਆਡੀਸ਼ਨ ਤਿਆਰ ਨੇ ਅੱਜ ਅਸੀਂ ਸਰ ਤੋਂ ਲੈਂਦੇ ਹਾਂ ਇਜਾਜ਼ਤ ਇਸ ਤੋਂ ਬਾਅਦ ਫਿਰ ਮਿਲਦੇ ਹਾਂ ਥੋੜ੍ਹੇ ਸਮੇਂ ਬਾਅਦ ਜਦੋਂ ਸਰ ਆਡੀਸ਼ਨ ਕਰਨਗੇ ਅਤੇ ਸਰ ਨੇ ਜਿਵੇਂ ਦੱਸਿਆ ਕਿ ਆਪਣੇ ਇੰਸਟਾਗ੍ਰਾਮ ਪੇਜ 'ਤੇ ਜਾਂ ਸੋਸ਼ਲ ਮੀਡੀਆ 'ਤੇ ਜ਼ਰੂਰ ਤੁਹਾਨੂੰ ਗਲੀ ਨੰਬਰ ਕੋਈ ਪ੍ਰੋਜੈਕਟ ਦੇ ਆਡੀਸ਼ਨ ਬਾਰੇ ਵੀ ਦੱਸਣਗੇ ਹਾਂ ਮੇਰਾ ਇੱਕ ਗੱਲ ਆ ਮੇਰਾ ਫੋਨ ਨੰਬਰ ਨੋਟ ਕਰ ਲਓ ਸਾਰੇ ਵਟਸਐਪ ਮੇਰਾ ਜਿਹੜਾ ਹੈਗਾ 9820798207450508 ਮੈਂ ਹਮੇਸ਼ਾ ਅਵੇਲੇਬਲ ਹੁੰਦਾ ਉਹਦੇ 'ਤੇ ਇਸ ਤੋਂ ਇਲਾਵਾ ਮੇਰਾ ਬਲੂ ਟਿੱਕ ਵਾਲਾ ਜਿਹੜਾ ਹੈਗਾ ਉਹ ਇੰਸਟਾਗ੍ਰਾਮ ਪੇਜ ਔਰ ਬਲੂ ਟਿੱਕ ਵਾਲਾ ਜਿਹੜਾ ਮੇਰਾ ਫੇਸਬੁੱਕ ਪੇਜ ਆ ਅਮਰਦੀਪ ਸਿੰਘ ਗਿੱਲ ਉਹਦੇ 'ਤੇ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਮੈਸੇਜ ਕਰ ਸਕਦੇ ਹੋ ਆਪਾਂ ਜਲਦੀ ਮਿਲਾਂਗੇ ਦਾਰੋ ਦੀ ਪ੍ਰੈਸ ਕਾਨਫਰੰਸ ਕਰਾਂਗੇ ਜਦੋਂ ਆਪਾਂ ਉਹਨੂੰ ਰਿਲੀਜ਼ ਕਰਨ ਦੇ ਲਈ ਕਿਉਂਕਿ ਉਹ ਬਠਿੰਡੇ ਸ਼ੂਟ ਹੋਈ ਆ ਇਸ ਕਰਕੇ ਸਭ ਤੋਂ ਵੱਡੀ ਪ੍ਰੈਸ ਕਾਨਫਰੰਸ ਆਪਾਂ ਬਠਿੰਡੇ ਹੀ ਕਰਾਂਗੇ ਚਲੋ ਇਸੇ ਦੇ ਨਾਲ ਧੰਨਵਾਦ ਮਿਲਦੇ ਹਾਂ ਫਿਰ ਦਾਰੋ ਦੇ ਪ੍ਰੈਸ 'ਤੇ ਅਤੇ ਉਸ ਤੋਂ ਬਾਅਦ ਆਡੀਸ਼ਨ 'ਤੇ ਥੈਂਕ ਯੂ ਥੈਂਕ ਯੂ